ਆਪਣੇ ਏਰੀਆ ਸ਼ਹੀਦ ਬਾਬਾ ਦੀਪ ਸਿੰਘ ਚੁੰਗੀ 'ਤੇ ਇੱਕ ਨਵੀਂ ਡੇਅਰੀ ਖੁੱਲ੍ਹੀ ਹੈ ਜੋਤ ਡੇਅਰੀ। ਅਸੀਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਖਾਲਸਾ ਦੇ ਪ੍ਰਗਟ ਦਿਵਸ ਦੇ ਵਿੱਚ ਉਹਨਾਂ ਨੇ ਜੋ ਉਪਰਾਲਾ ਕੀਤਾ ਔਰ ਇਹ ਆਪ ਕਹਿੰਦੇ ਨੇ ਕਿ ਅਸੀਂ ਜੋ ਵੀ ਦੁੱਧ ਦਹੀਂ ਮੱਖਣ ਪਨੀਰ ਜੋ ਵੀ ਵੇਚਾਂਗੇ ਪਿਓਰ ਹੋਏਗਾ, ਸਾਡੀ ਗਰੰਟੀ ਹੋਏਗੀ। ਅਸੀਂ ਸਿਹਤ ਨਾਲ ਖਿਲਵਾੜ ਨਹੀਂ ਕਰਾਂਗੇ ਔਰ ਪਿਓਰ ਚੀਜ਼ ਵੇਚਾਂਗੇ। ਉਹ ਇੰਨਾ ਮੈਂ ਕਹਿੰਦਾ ਹੋਇਆ ਸਰਦਾਰ ਜੀ ਨੂੰ ਕਹਿੰਦਾ ਵਾਂ ਕਿ ਤੁਸੀਂ ਆਪਣੀ ਆਈ ਹੋਈ ਸੰਗਤ ਨੂੰ ਆਪਣੇ ਵਿਸਾਖੀ ਪੁਰਬ ਦੀ ਵਧਾਈ ਦਿਓ ਅਤੇ ਆਪਣੇ ਨਵਾਂ ਕੰਮ ਜੋ ਸ਼ੁਭ ਕੀਤਾ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਨਾਲ ਸ਼ੁਰੂ ਕੀਤਾ। ਅਸੀਂ ਕਹਿੰਦੇ ਹਾਂ ਦਿਨ ਰਾਤ ਚੌਗਣੀ ਤਰੱਕੀ ਕਰਨ। ਇੰਨਾ ਹੀ ਕਹਿੰਦਾ ਹੋਇਆ ਰਾਮ ਸਿੰਘ ਭੱਟੀ ਅੱਗੋਂ ਮੈਂ ਇਹਨਾਂ ਨੂੰ ਕਹਿੰਦਾ ਸਰਦਾਰ ਜੀ 2 ਲੱਖ ਫੁੱਲ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਔਰ ਇਹਨਾਂ ਨੇ ਚਾਹ ਪਕੌੜੇ ਦਾ ਲੰਗਰ ਲਾਇਆ, ਇਹ ਵੀ ਸੰਗਤ ਨੇ ਪੂਰੇ ਬੈਠ ਕੇ ਔਰ ਪੰਗਤ ਲਾ ਕੇ ਛਕਿਆ। ਇੰਨਾ ਵੀ ਕਹਿੰਦਾ ਹੋਇਆ ਇਹਨਾਂ ਦੇ ਦੁਕਾਨ ਜੋ ਖੋਲ੍ਹੀ ਹੈ ਡੇਅਰੀ ਉਹਦੇ ਰੱਬ ਦਿਨ ਦੁਨੀ ਰਾਜ ਚੌਕ ਦੀ ਤਰੱਕੀ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।